ਅਸਲਾਮ ਅਲੈਕਮ ਬਾਈ ਜੀ, ਕੀ ਹਾਲ ਆ? ਠੀਕ ਹੋ? ਤਬੀਅਤ ਸੇ ਠੀਕ ਆ ਬਾਈ ਜੀ? ਇੱਕ ਵਾਰੀ ਫਿਰ ਇੱਕ ਖਬਰ ਆਈ ਆ, ਖੈਬਰ ਪਖਤੂਨਖਾ ਹਕੂਮਤ ਕਹਿੰਦੀ ਆ ਕਿ ਪੰਜਾਬ 'ਚੋਂ ਅਸੀਂ ਗੰਦਮ ਖਰੀਦਣ ਨੂੰ ਤਿਆਰ ਹਾਂ, ਜਿੰਨੀ ਵੀ ਗੰਦਮ ਪੰਜਾਬ 'ਚ ਹੋਵੇ ਅਸੀਂ ਖਰੀਦਦੇ ਹਾਂ ਬਾਈ ਜੀ। ਅਤੇ ਇਹ ਬਾਈ ਖਬਰ ਕਹਿ ਲਓ ਕਿ ਇੱਕ ਖੁਸ਼ਖਬਰੀ ਆ, ਜੇ ਅਗਰ ਅੱਲਾ ਕਰੇ ਇਹ ਵਾਕਿਆ ਹੀ ਖੈਬਰ ਪਖਤੂਨਖਾ ਹਕੂਮਤ ਖਰੀਦਦੀ ਆ ਅਤੇ ਪੰਜਾਬ ਹਕੂਮਤ ਉਹਨਾਂ ਨੂੰ ਇਜਾਜ਼ਤ ਦਿੰਦੀ ਆ ਕਿ ਤੁਸੀਂ ਖਰੀਦੋ, ਅਤੇ ਫਿਰ ਤਾਂ ਬਾਈ ਕਮਾਲ ਹੋ ਜਾਏਗਾ ਜ਼ਿਮੀਂਦਾਰਾਂ ਵਾਸਤੇ। ਆਉਣ ਵਾਲੇ ਦਿਨਾਂ ਵਿੱਚ ਗੰਦਮ ਦਾ ਜਿਹੜਾ ਰੇਟ ਆ ਜ਼ਿਆਦਾ ਹੋਣ ਦੇ ਚਾਂਸ ਆ ਬਹੁਤ ਜ਼ਿਆਦਾ। ਅਤੇ ਜੇ ਬਾਈ ਅਗਰ ਖੈਬਰ ਪਖਤੂਨਖਾ ਹਕੂਮਤ ਕਹਿੰਦੀ ਆ, ਉਹਨੇ ਤਾਂ ਅੱਗੇ ਵੀ ਕਿਹਾ ਸੀ ਅਸੀਂ ਕਣਕ ਖਰੀਦਦੇ ਹਾਂ, ਅਤੇ ਜੇ ਆਪਣੇ ਬਾਈ ਨਾ ਖਰੀਦਣ ਦੇਣ ਪੰਜਾਬ ਵਾਲੇ ਜਿਹੜੇ ਗੌਰਮੈਂਟ ਵਾਲੇ ਹੈਗੀ ਆ ਹਕੂਮਤ, ਅਗਰ ਇਹ ਨਾ ਖਰੀਦਣ ਦੇਣ ਨਾ ਜ਼ਿਆਦਾ ਦੇਣ, ਤਾਂ ਫਿਰ ਬਾਈ ਜੀ ਰੇਟ ਕੋਈ ਨਹੀਂ ਵਧਣਾ। ਕਾਫੀ ਸਾਰੇ ਦੋਸਤਾਂ ਦਾ ਇਹ ਸਵਾਲ ਸੀਗਾ ਕਿ ਬਾਈ ਗੰਦਮ ਦਾ ਰੇਟ ਆਉਣ ਵਾਲੇ ਦਿਨਾਂ 'ਚ ਵਧੇਗਾ ਜਾਂ ਨਹੀਂ, ਅਤੇ ਮੈਂ ਉਹਨਾਂ ਵੀਰਾਂ ਵਾਸਤੇ ਵੀਡੀਓ ਬਣਾ ਰਿਹਾ ਬਾਈ ਕਿ ਜਿਸ ਤਰ੍ਹਾਂ ਹੁਣ ਵੀ ਖੈਬਰ ਪਖਤੂਨਖਾ ਹਕੂਮਤ ਕਹਿ ਰਹੀ ਹੈ ਕਿ ਜਿੰਨੀ ਵੀ ਕਣਕ ਆ ਮੈਨੂੰ ਦਿਓ ਮੈਂ ਖਰੀਦਾਂ, ਅਤੇ ਜੇ ਬਾਈ ਉਹ ਖਰੀਦਣਾ ਚਾਹੁੰਦੀ ਆ, ਖਰੀਦੀ ਅੱਗੇ ਖਰੀਦੀ ਵੀ ਆ ਉਹਨੇ, ਅਤੇ ਜੇ ਬਾਈ ਉਹ ਖਰੀਦਣ ਲੱਗ ਗਈ ਖਰੀਦੀ ਰਹੀ, ਤਾਂ ਫਿਰ ਬਾਈ ਜੀ ਇਨਸ਼ਾਅੱਲਾ ਰੇਟ ਵੱਧ ਜਾਊਗਾ। ਫਿਲਹਾਲ ਜਿਹੜੀ ਗੰਦਮ ਦੀ ਸੂਰਤ ਹਾਲ, ਅਗਰ ਪੰਜਾਬ ਦਾ ਸ਼ਹਿਰ ਮੀਆਂ ਚੰਨੂ ਦੀ ਅੱਜ ਦੀ ਗੱਲ ਕਰੀਏ, ਤਾਂ ਬਾਈ ਜੀ 2700 ਤੋਂ ਲੱਗ ਕੇ 2600 ਤੋਂ ਲੱਗ ਕੇ ਤਕਰੀਬਨ 2800 2850 ਰੁਪਏ ਤੱਕ ਟਾਪ ਰੇਟ ਆ ਗੰਦਮ ਦਾ। ਅਤੇ ਬਾਈ ਮਿਲਦੇ ਹਾਂ ਨਵੀਂ ਵੀਡੀਓ ਨਾਲ, ਉਮੀਦ ਕਰਦੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਆਪਦਾ ਬੜਾ ਹੀ ਖਿਆਲ ਰੱਖਿਓ, ਅੱਲਾ ਹਾਫਿਜ਼।